वेलकम आई थोड़ा सारे का अपने एक होर नवे ब्लॉग के यार हूँ मेरे आने वाले एग्जाम्स इस करके मेरा ब्लॉग तो नहीं आया करना तो बाकी चलो देखते हैं कि चलो फिर अज आप हूँ चलते हैं खेत तो मैं बौना जी तवियां उही सेम रूटीन आ तवियां बौना गा तो चलो फिर आप मोटर से चलते हैं जाके तवियां पाने तो तवियां बौने तो एंड तक जुड़े रहो ब्लॉग पूरा देखियो। तो गाइज मैं मोटर से आ गया सीगा तो मैं लग गया बौहन तो यार मैं 15-20 मिनट हो गए बौंदे फिर आज जी नहीं लगता यार क्योंकि डेक नहीं चलता हूँ ये तारा लाने गए फिर देखते हैं चल पाया तो बड़ा वधिया नहीं फिर देखते हैं बाकी टाइम पास कि करना गा तो चाचा तार लिया तार ला के तो फिर आप चलाने डेक मैं मैनू फड़ा यार इन्ने तो अभी जाड़ा ना ही चल दें। तो गाइस हूँ चाचा बहन लग गया देखो मैं चलिया मोटरसाइकिल लैके मैनू फोन आया सी कहिंदे उधर आ जा चलो फिर चल देंगे उत्थे जाके थोड़ा मिलते हैं। तो देखो तुम आ गया सीगा इधर तो अज गुरी वीरे दे आलू पट्टन लगे हुए हैं पता नहीं तेन पटका तो छड गए अच्छा उधरों ना वो आ टिडिया ने इस करके आ चुके जाएंगे फिर आ पट्टी जाऊगी तो बाकी मैं डैडी पुछ के आना भी फोन क्यों किया तो फिर तुम्हें मैं दस दा। तो गाइज मैंने कहना मशीन के उत्ते खड़ माड़ा जहा भी है ना लगती नहीं मशीन उरे तो मैं चढ़ गया देखो तुम कहने बैल्ट तो पैर बजा के बैल्ट तो परी आ लगती घट सी उरे मशीन तो बाकी कम पता नहीं किया डैडी कम की सीगा घरे जाना चलो ओके घरे जाए उन्हें तेल पा के लाना ये चलो कोई होर काम होना गा देखो कि मैं भर जाती है ना मशीन देखो कि मैं डले किटे किटे लाओ जी उतर जा कहते उतर जा उतर गया आप भाई जिन्हें आलू पट्टने से पट्ट के तो हूँ आप ट्रैक्टर को आ चुके हैं देखो तुम डैडी लई आते ट्रैक्टर तो पता नहीं कहते मशीन का ना जाल दो तीन थाव टुट गया तो वह सही करा के लिया तो वह तो डैडी ही जाएंगे है ना गुरी जी डैडी जी है ना जी जाओगे खांदे पींदे मैं लिमका पींदा गुरी ने पेप्सी पीती खत्म करता भी बड़े तेज ने गे मैं थोड़ा हौली चल दांगा तो बाकी ना सिर्फ ना मरी तो बाकी ना हूँ असं चले सके असी कहा भी है ना बहुत तो पहला जाने की कैम कुम जो हो जाइए फिर तो नेरा हो जाए सानू 12-1 बजने आगे अज बजनगे ना पक्का अज क्योंकि बैड बनाने आगे असं मक्की दे रात नू क्योंकि अज बाह के वह बैड बना देने तड़के लेबर नू तैयार कर देने जी। तो गाइज मैं हूँ ट्रैक्टर से बैठन लगे तो पता नहीं किन्ने के टाइम मगर उतरांगे तो तेल वगैरह गुरी वीरे ने ए पूरा करता सूँ आप चलते हैं तो पहुँच के उत्थे मिलते हैं ये मगर तवियां पा लाँगे जिहड़ा हॉलन मगर तवियां पाई हुई सीगियां वो हुण तवियां कट के इहदे मगर पाउणियां ने फिर उहदे मगर आपां पावांगे हल आपां दूजा जाउणी आ उहदे मगर आपां रूटावेटर पावांगे तो एक फोड़ लैवांगे उहदे नाल सागा मारांगे ऐं चलू काम चलो फिर चलदे आं। तो गाइज एक असी ना रील जी बनाई आ 40 घंटे बनी आ तुसीं इंस्टाग्राम ते जाके देखियो ते नाले इंस्टाग्राम ते फॉलो कर लिओ मैनूं नूर उप्पर 3700 मेरी आई डी आ इत्थे आ रही होगी नीचे ते जे नहीं पता लगता तां देखो आ मेरी आई डी आ भाई जाके फॉलो कर लिओ ते बाकी हुण असीं तवियां चेंज करदे आ फिर इहदे नाल बोहने आ गाइज तवियां तो मैं पा लिया तो हूँ गुरी वीरा वो दूजे ट्रैक्टर मगर हॉलन मगर हड़प आता गा तो आप बहुत लगते हैं बस तो यह डंडा जहा डिग पिया कुंडा भाई कुंडा कितने उत्थे डिगया गा उ पिया आए देख के ही है कुंडा है ना किधर गया यार हो गया कम जहाँ करता कम ही डंडे का कुंडा गायब चलाया तो यह थोड़ा जी सीगा एक ही गेड़ा दिता गा वो परले गेड़े चू भाई ਭਾਈ ਤੂੰ ਕਦੇ ਕੋਈ ਕੰਮ ਚੰਗੀ ਤਰ੍ਹਾਂ ਕਰਿਆ ਨਹੀਂ ਕਰਿਆ ਐ ਤਾਂ ਚੰਗੀ ਤਰ੍ਹਾਂ ਕਰਿਆ ਇੱਕ ਤਾਂ ਕੰਮ ਉਹ ਰਹਿ ਝੜਗੀ ਭਾਈ ਹਲਾ ਨਾਲ ਲੱਭੂ ਫਿਰ ਆ ਪਿਆ ਉਹ ਲੱਭ ਗਿਆ ਆ ਲੈ ਜੀ ਹੁਣ ਰੱਖ ਦੀ ਇਹਨੂੰ ਫੇਰ ਡਿੱਪੂਗਾ ਨਹੀਂ ਲੈ ਵੀ ਮਿੱਤਰ ਲੱਭ ਤਾਂ ਗਿਆ ਵਧੀਆ ਗੱਲ ਹੋ ਗਈ ਨਹੀਂ ਇਹ ਮਿਲਦਾ ਨਹੀਂ ਛੇਤੀ ਇਹ ਟੌਪ ਲਿੰਕ ਦਾ ਆ ਡੰਡਾ ਜਿਹਾ ਅਤੇ ਬਾਕੀ ਚਲੋ ਫਿਰ ਬਹੁਤ ਲੱਗਦੇ ਆਪਾਂ ਅਤੇ ਗਾਈਜ ਮੇਰਾ ਤਵੀਆਂ ਦਾ ਕੰਮ ਨਿਬੜ ਗਿਆ ਅਤੇ ਹੁਣ ਚਾਚਾ ਲੱਗਦਾ ਹਲ ਮਾਰਨ ਪਹਿਲਾਂ ਚਾਚਾ ਬੋਰੀਆਂ ਇਕੱਠੀਆਂ ਕਰਨ ਲੱਗ ਗਿਆ ਸੀ ਪਰ ਖੇਤ ਜਿਹੜੀਆਂ ਪਈਆਂ ਸੀਗੀਆਂ ਨਾ ਅਤੇ ਹੁਣ ਆਪਾਂ ਤਵੀਆਂ ਕੱਢ ਕੇ ਰੂਟਾਵੇਟਰ ਪਾ ਕੇ ਲਿਆਉਂਦੇ ਹਾਂ ਚਲੋ ਚੱਲੀਏ
ਜਿਵੇਂ ਤੁਹਾਨੂੰ ਪਤਾ ਹੀ ਆਪਾਂ ਰੂਟਾਵੇਟਰ ਪਾਉਣ ਆ ਗਏ ਸੀਗੇ ਦੇਖੋ ਤੁਸੀਂ ਇਹਦੇ ਮਗਰ ਜਾਣੀ ਕਿ ਮੈਂ ਪਾ ਲਿਆ ਸੀ ਰੂਟਾਵੇਟਰ ਅਤੇ ਹੁਣ ਗੁਰੀ ਵੀਰਾ ਹੁੱਕ ਕੱਢਣ ਲੱਗੇ ਹੋਏ ਆ ਅਤੇ ਉਹਨਾਂ ਚਿਰ ਮੈਂ ਇਹਦੇ ਮਗਰ ਰੂਟਾਵੇਟਰ ਪਾਉਣਾ ਗਾ ਕਰ ਦਾਂਗੇ ਲਿੰਕਾਂ ਵਗੈਰਾ ਜਾਂ ਸੈੱਟ ਮੈਂ ਪਤਾ ਕੀ ਕਰਾਂ ਇਹਨੂੰ ਹਾਂ ਰੁਕ ਜੇ ਕਰ ਬਸ ਹੁਣ ਲਿਫਟ ਚੱਕ ਕੇ ਚਲਿਆ ਜਾਊਗਾ ਅਤੇ ਬਾਕੀ ਮੈਂ ਪਾਉਂਦਾ ਰੂਟਾਵੇਟਰ ਦੋਨੇ ਟਰੈਕਟਰ ਇਕੱਠੇ ਹੀ ਆ ਗਏ ਸੀਗੇ ਇਹਦੇ ਮਗਰ ਆਪਾਂ ਵੱਡਾ ਰੂਟਾਵੇਟਰ ਪਾਵਾਂਗੇ ਕਿਉਂਕਿ ਟਰੈਕਟਰ ਵੀ ਵੱਡਾ ਹੈ ਨਾ ਅਤੇ ਉਹਦੇ ਮਗਰ ਛੋਟਾ ਪਾਵਾਂਗੇ ਇਹ ਅਸੀਂ ਰੂਟਾਵੇਟਰ ਤਾਂ ਪਾ ਲਏ ਗੁਰੀ ਵੀਰਾ ਤਾਂ ਹੋ ਗਿਆ ਮੈਂ ਵੀ ਚੱਲਦਾ ਇਹਦੇ ਮਗਰ ਆਪਾਂ ਛੋਟਾ ਹੀ ਪਾਇਆ ਅਤੇ ਉਹਦੇ ਮਗਰ ਵੱਡਾ ਚਲੋ ਹੁਣ ਚੱਲ ਕੇ ਪਾਉਂਦੇ ਹਾਂ ਗਾਈ ਤੁਸੀਂ ਦੇਖ ਸਕਦੇ ਰੂਟਾਵੇਟਰ ਨਾਲ ਪਾਉਣ ਲੱਗੇ ਹੋਏ ਆ ਮੈਂ ਗੁਰੀ ਵੀਰਾ ਟਰੈਕਟਰ 'ਤੇ ਆ ਗਿਆ ਕਿਉਂਕਿ ਮੈਂ ਹੋਇਆ ਸੀ ਮਾੜਾ ਜਿਹਾ ਲਾਈਵ ਅਤੇ ਇਹ ਸਾਈਲੈਂਟ ਆ ਮੈਂ ਕਿਹਾ ਇਹ 'ਤੇ ਬਹਿ ਜਾਂਦੇ ਹਾਂ ਬਟ ਫਿਰ ਵੀ ਲਾਈਵ ਹੋਇਆ ਨਹੀਂ ਆਉਂਦਾ ਅਤੇ ਮੈਂ ਕੁੰਜੇ ਖਾਂਜੇ ਭਰਤੇ ਅਤੇ ਚਾਚਾ ਦੇਣ ਲੱਗਿਆ ਸਾਕਾ ਹੋਲਣ ਮਗਰ ਪਾਇਆ ਹੋਇਆ ਸਾਕਾ ਅਤੇ ਇੱਥੋਂ ਹੁਣ ਮੋੜਨਾ ਪੈਣਾ ਲਿਫਟ 'ਚ ਲਓ ਜੀ ਹੁਣ ਪਾਉਣਾ ਪਊਗਾ ਬੈਗ ਗਿਰ ਘੇਰੇ ਦਾ ਬਾਹਰ ਆ ਨਾ ਅਤੇ ਗਾਈਸ ਹੈ ਨਾ ਆਪਾਂ ਬਾਬੂ ਕੇ ਹੁਣ ਘਰ ਨੂੰ ਚੱਲੇ ਸੀਗੇ ਦੇਖ ਲਓ ਤੁਸੀਂ ਹਨੇਰਾ ਪਿਆ ਕੋਈ ਨਹੀਂ ਹੈਗਾ ਪਿੰਡ 'ਚ ਮੈਂ ਡੈਕ ਡੁੱਕ ਲਾਈ ਜਾਂਦਾ ਸੀਗਾ ਮੈਂ ਹੁਣ ਥੋੜ੍ਹਾ ਬੰਦ ਕਰਿਆ ਮੈਂ ਕਿਹਾ ਚਲੋ ਕਲਿੱਪ ਬਣਾ ਲਈਏ ਇੱਕ ਅਤੇ ਪਿੱਛੇ ਆਪਣਾ ਦੂਜਾ ਚੌਂਟੀਅਰ ਵੀ ਆਉਂਦਾ ਉਹ ਪਿੱਛੇ ਰਹਿ ਗਿਆ ਮੈਂ ਭਜਾ ਲਿਆ ਸੀ ਥੋੜ੍ਹਾ ਜਿਹਾ ਅਤੇ ਬਾਕੀ ਹੁਣ ਆਪਣਾ ਜਿਹੜਾ ਨਿਊ ਹੋਲੈਂਡ ਆ ਉਹਦੇ ਪਿੱਛੇ ਸਾਕਾ ਪਾਇਆ ਸੀ ਨਾ ਕੱਢ ਕੇ ਉਹਦੇ ਪਿੱਛੇ ਹੁਣ ਚੌਂਟ ਸਕੰਜਾ ਪਾ ਲਿਆ ਹੋਊਗਾ ਜਾਣੀ ਕਿ ਛੋਟੀ ਟਰਾਲੀ ਪਾ ਲਿਆ ਹੋਊਗਾ ਅਤੇ ਉਹਦੇ 'ਚ ਆਪਾਂ ਰੇਹ ਵਗੈਰਾ ਲੱਦਾਂਗੇ ਅਤੇ ਜਿਹੜਾ ਆਪਣਾ ਦੂਜਾ ਟਰੈਕਟਰ ਆ ਉਹਦੇ ਪਿੱਛੇ ਆਪਾਂ ਪਾਉਣੀ ਆ ਮੱਕੀ ਬੀਜਣ ਵਾਲੀ ਮਸ਼ੀਨ ਅਤੇ ਇਹਦੇ ਪਿੱਛੇ ਕੁਛ ਨਹੀਂ ਪਾਉਣਾ ਇਹਦਾ ਮਗਰ ਰੂਟਾਵੇਟਰ ਕੱਢ ਕੇ ਅਤੇ ਘਰ ਲੈ ਜਾਣਾ ਕਿਉਂਕਿ ਨਾ ਇਹਦੇ ਫਿਰ ਤੜਕੇ ਟਰਾਲੀ ਪਾਵਾਂਗੇ ਨਾ ਥੋੜ ਮਗਰ ਤਾਂ ਮਸ਼ੀਨ ਹੈਗੀ ਆ ਅਤੇ ਬਾਕੀ ਚਲੋ ਫਿਰ ਘਰ ਜਾ ਕੇ ਤੁਹਾਨੂੰ ਮੇਰੇ ਮਿਲਦੇ ਹਾਂ ਅਤੇ ਗਾਈਸ ਦੋਨੇ ਟਰੈਕਟਰ ਮਗਰ ਰੂਟਾਵੇਟਰ ਕੱਢਿਆ ਆ ਮੈਂ ਅਤੇ ਦੇਖ ਲਓ ਤੁਸੀਂ ਉਹਦੇ ਮਗਰ ਆਪਣੇ ਵਾਲੇ ਮਗਰ ਮਸ਼ੀਨ ਪਾ ਕੇ ਖੜਾਤਾ ਅਤੇ ਚਾਚਾ ਟਰਾਲੀ ਵੀ ਲੈ ਗਿਆ ਹੁਣ ਮੈਂ ਇਹਨੂੰ ਖੜਾ ਕੇ ਅਤੇ ਸਕੂਟਰੀ ਲੈ ਕੇ ਘਰ ਜਾਂਦਾ ਅਤੇ ਫਿਰ ਤੁਹਾਨੂੰ ਦਿਖਾਉਂਦਾ ਬਾਕੀ ਅੱਗੇ ਦੀ ਗੱਲਬਾਤ ਅਤੇ ਗਾਈਸ ਆਪਾਂ ਇਹਦੇ 'ਚ ਵੀ ਰੇਹ ਨੂੰ ਲੱਗਤਾ ਟਰਾਲੀ 'ਚ ਅਤੇ ਹੁਣ ਦੇਖ ਲਓ ਤੁਸੀਂ ਬਸ ਵੀ ਟਰਾਲੀ ਕੱਢਣ ਲੱਗੇ ਅੰਦਰ ਅਤੇ ਟਰੈਕਟਰ ਉੱਧਰ ਲੈ ਜਾਵਾਂਗੇ ਅਤੇ ਬਾਕੀ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਗੁਰੀ ਵੀਰੇ ਨੂੰ ਮੈਂ ਛੱਡ ਕੇ ਨਹੀਂ ਆਉਂਦਾ ਗੁਰੀ ਵੀਰੇ ਦਾ ਡੈਡੀ ਆ ਰਹੇ ਆ ਪਿੱਛੇ ਪਿੱਛੇ ਮੋਟਰਸਾਈਕਲ 'ਤੇ ਮੈਂ ਤੁਹਾਨੂੰ ਛੱਡ ਕੇ ਨਹੀਂ ਆਉਣਾ ਤੁਰ ਕੇ ਚਲੇ ਜਾਊਂ ਤੁਰ ਕੇ ਨਾ ਨਾ ਤੁਹਾਡੇ ਡੈਡੀ ਜੀ ਆਉਂਦੇ ਲੈਣ ਮਤਲਬ ਆ ਵੀ ਗਏ ਪਿੱਛੇ ਆ ਰਹੇ ਸੀਗੇ ਗਾਈਸ ਇੱਕ ਬਹੁਤ ਹੀ ਵੱਡਾ ਪੰਗਾ ਪੈ ਗਿਆ ਅਸੀਂ ਨਾ ਸਾਰਾ ਕੁਛ ਕੱਢ ਕੇ ਅਤੇ ਟਰੈਕਟਰ ਵਗੈਰਾ ਸਾਰਾ ਕੁਛ ਅੰਦਰ ਲਾਤਾ ਅਤੇ ਹੁਣ ਸਾਨੂੰ ਪਤਾ ਲੱਗਿਆ ਵੀ ਹੈ ਨਾ ਇੱਕ ਖਾਲ ਪਾਉਣਾ ਭੁੱਲ ਗਏ ਯਾਰ ਹੁਣ ਅੱਧੀ ਰਾਤ ਨੂੰ ਚੱਲੇ ਹਾਂ ਅਸੀਂ 10:30 ਹੋ ਗਏ ਅਤੇ ਬਾਕੀ ਆਵਾਂਗੇ 11:30 ਤੱਕ ਵੱਜ ਜਾਣੇ ਆ ਘੰਟਾ ਹੋਰ ਲੱਗ ਜੂ ਚਲੋ ਕੋਈ ਨਾ ਫਿਰ ਆਪਾਂ ਜਾਣ ਕੇ ਚੱਲਦੇ ਹਾਂਗੇ ਬਾਕੀ ਆਉਂਦੇ ਹਾਂਗੇ ਖਾਲ ਅਤੇ ਜ਼ਰੂਰੀ ਹੈ ਯਾਰ ਕਿਉਂਕਿ ਤੜਕੇ ਸਾਜਰੇ ਜਾਣ ਕੇ ਬੀਜਣ ਲੱਗਣਾ ਗਾ ਮੱਕੀ ਅਤੇ ਇਸ ਕਰਕੇ ਚੱਲਦੇ ਹਾਂਗੇ ਅਤੇ ਫਿਰ ਅਤੇ ਯਾਰ ਕਲਿੱਪ ਸ਼ੂਟ ਕਰਦੇ ਕਰਦੇ ਮੇਰੇ ਵਾਲਾ ਫੋਨ ਬੰਦ ਹੋ ਗਿਆ ਹੁਣ ਮੈਂ ਚਾਰਜ 'ਤੇ ਲਾਇਆ ਗਾ ਅਤੇ ਆਹ ਤੁਸੀਂ ਦੇਖ ਰਹੇ ਹੋ ਆਈਫੋਨ 13 ਤੋਂ ਅਤੇ ਇਹ ਡੈਡੀ ਵਾਲਾ ਫੋਨ ਨਾ ਖਜੇ ਘਰ ਪਿਆ ਸੀਗਾ ਅਤੇ ਬਾਕੀ ਚਲੋ ਆਪਾਂ ਜਿਹੜਾ ਕੰਮ ਸੀਗਾ ਉਹ ਕੰਪਲੀਟ ਕਰਦੇ ਹਾਂ ਮੈਂ ਭੱਜ ਕੇ ਆਇਆ ਮੈਂ ਕਿਹਾ ਪਹਿਲਾਂ ਚਾਰਜ ਲਾਉਂਦੇ ਹਾਂ ਫੋਨ ਬਾਕੀ ਕੰਮ ਫਿਰ ਕਰਾਂਗੇ ਅਤੇ ਅਸੀਂ ਜੌਂਡੀਅਰ ਪਿੱਛੋਂ ਦੁਬਾਰੇ ਮਸ਼ੀਨ ਕੱਢਤੀ ਦੇਖ ਸਕਦੇ ਤੁਸੀਂ ਅਤੇ ਬਸ ਪਾਉਂਦੇ ਹਾਂ ਮਗਰ ਰੂਟਾਵੇਟਰ ਦੁਬਾਰੇ ਲਾਈਟਾਂ ਲੂਟਾਂ ਸਾਰੀਆਂ ਲਾ ਲਈਏ ਆਹ ਤਾਂ ਲੱਗ ਗਈਆਂ ਆਹ ਵੀ ਲਾ ਦਈਏ ਚੱਕੋ ਜੀ ਥੱਲੇ ਵਾਲੀਆਂ ਵੀ ਲਾ ਜੀ ਸਾਰੀਆਂ ਲਓ ਜੀ ਚੱਕੋ ਸਾਰੀਆਂ ਹੀ ਲਾਤੀਆਂ ਚਲੋ ਹੁਣ ਚੱਲਦੇ ਹਾਂ ਆਹ ਰਹਿ ਗਈ ਸੀ ਯਾਰ ਹਾਂ ਆਹ ਵੀ ਰਹਿ ਗਈਆਂ ਚਲੋ ਆਜਾ ਅਤੇ ਹੁਣ ਅਸੀਂ ਪਾਉਣ ਲੱਗੇ ਹਾਂ ਇਹਦੇ ਮਗਰ ਰੂਟਾਵੇਟਰ ਲਗਭਗ ਤਾਂ ਪੈ ਗਿਆ ਕ੍ਰੋਸ ਰਹਿ ਗਿਆ ਕ੍ਰੋਸ ਮੈਂ ਪਾਉਣਾ ਅੱਛਾ ਕੋਈ ਨਾ ਲਓ ਜੀ ਪਾ ਲਿਆ ਰੂਟਾਵੇਟਰ ਹੁਣ ਮੋਟਰ 'ਤੇ ਜਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਅਤੇ ਲਓ ਜੀ ਮੋਟਰ 'ਤੇ ਆ ਗਏ ਸੀਗੇ ਅਤੇ ਉੱਧਰ ਗੇੜਾ ਲਾਤਾ ਜਿਹੜਾ ਆਪਾਂ ਲਾਉਣਾ ਸੀ ਅਤੇ ਹੁਣ ਜਾਣ ਲੱਗੇ ਆਹ ਗੇੜਾ ਲੈ ਕੇ ਜਾਣਾ ਪਾ ਲਿਆ ਮੈਂ ਗੇਰ ਚਲੋ ਜੀ ਆਹ ਦੇਖੋ ਬਸ ਆਹ ਗੇੜਾ ਲਾ ਕੇ ਅਤੇ ਫਿਰ ਘਰ ਨੂੰ ਚੱਲਦੇ ਹਾਂ 11 ਵੱਜ ਗਏ ਸਾਨੂੰ 11:30 ਵੱਜ ਜਾਣੇ ਹੈਗੇ ਘਰੇ ਅੰਦਰ ਵੜਦੇ ਵੜਦੇ ਕਿਉਂਕਿ ਅਜੇ ਕੱਢ ਕੇ ਅਤੇ ਮਗਰ ਦੁਬਾਰੇ ਮਸ਼ੀਨ ਵੀ ਪਾਉਣੀ ਹੈ ਨਾ ਅਤੇ ਚਲੋ ਫਿਰ ਮਿਲਦੇ ਹਾਂ ਹੁਣ ਦੁਬਾਰੇ ਘਰੇ ਜਾ ਕੇ ਹੀ ਆਹ ਤੁਸੀਂ ਦੇਖ ਲਿਆ ਦੇਖੋ ਕੋਈ ਨਹੀਂ ਹੈਗਾ ਆਲੇ ਦੁਆਲੇ ਕੋਈ ਵੀ ਨਹੀਂ ਮੇਰੇ ਨਾਲ ਚਾਚਾ ਆਇਆ ਸੀਗਾ ਅਤੇ ਪਿੱਛੇ ਰੂਟਾਵੇਟਰ ਚੈੱਕ ਕਰ ਲਓ ਲਾਈਟ ਲਾ ਕੇ ਤਾਂ ਹੁਣ 2 ਮਿੰਟ ਦੇਖੋ ਕਿੰਨਾ ਭਰਿਆ ਹੋਇਆ ਅਤੇ ਗਾਈਸ ਘਰੇ ਆ ਗਏ ਆਪਾਂ ਰੂਟਾਵੇਟਰ ਕੱਢਤਾ ਅਤੇ ਹੁਣ ਮਸ਼ੀਨ ਪਾ ਕੇ ਅਤੇ ਇਹਨੂੰ ਖਿਲਾ ਦਿੰਦੇ ਹਾਂ ਅਤੇ ਗਾਈਸ ਘਰੇ ਆ ਗਏ ਬਾਕੀ ਤੁਸੀਂ ਹਾਲਤ ਦੇਖ ਸਕਦੇ ਹੋ ਕਿੰਨੀ ਖਰਾਬ ਆ ਬਹੁਤ ਹੀ ਜ਼ਿਆਦਾ ਗੰਦੇ ਹੋਏ ਪਏ ਹਾਂਗੇ ਅਤੇ ਬਾਕੀ ਨਹਾ ਧੋ ਕੇ ਅਤੇ ਫਰੈਸ਼ ਹੋ ਕੇ ਫਿਰ ਤੁਹਾਨੂੰ ਮਿਲਾਂਗੇ ਸੁਬਾਹ ਅਤੇ ਗਾਈਸ ਅੱਜ ਹੈਗਾ ਜੀ 2 ਅਤੇ ਅੱਜ ਅਸੀਂ ਮੱਕੀ ਦੇ ਬੈੱਡ ਬਣਾਉਣ ਲੱਗੇ ਹਾਂ ਜਿਹੜੀ ਰਾਤ ਆਪਾਂ ਜ਼ਮੀਨ ਤਿਆਰ ਕਰੀ ਸੀਗੀ ਅਤੇ ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਬੈੱਡ ਤਿਆਰ ਹੁੰਦੇ ਹੈਗੇ ਜਿਹੜੀ ਮਸ਼ੀਨ ਆ ਇਹ 2 ਗੇੜੇ ਲੈ ਕੇ ਜਾਂਦੀ ਆ 2 ਬੈੱਡ ਬਣਾਉਂਦੀ ਆ ਇਕੱਠੇ ਹੀ ਅਤੇ ਬਾਕੀ
ਇਹ ਬ੍ਰੇਕ ਲਾ ਕੇ ਮੁੜਦਾ ਗਾ ਟਰੈਕਟਰ, ਬ੍ਰੇਕ ਲਾ ਕੇ ਇੱਥੋਂ ਹੀ ਹੈ ਅਤੇ ਡੈਡੀ ਬਸ ਬਣਾਈ ਦਿੱਤੇ ਆ ਰਹਿ ਗਿਆ ਥੋੜ੍ਹਾ ਜਿਹਾ, ਅਤੇ ਮੈਂ ਹੌਲਣ ਮਗਰ ਜਿੰਦਾ ਪਾ ਲਿਆ, ਆਪਾਂ ਖਾਲ ਪਾਵਾਂਗੇ ਨਾ, ਹੈਂ ਆ ਗਿਆ ਲਿਆ ਕਹਿੰਦੇ ਟਰੈਕਟਰ ਲਿਆ ਅਤੇ ਮੈਂ ਟਰੈਕਟਰ ਤਾਂ ਲਿਆਇਆ ਜੀ, ਕੀ ਕਰਨਾ ਖਾਲ ਪਾਉਣਾ, ਖਾਲ ਪਾਉਣਾ ਗਾ ਅਤੇ ਦੀਦੀ ਆ ਹਾਂ ਉਹ ਸੀਗੀ ਹੈ ਨਾ, ਅਤੇ ਇੱਧਰ ਫਿਰ ਕਿੱਦਾਂ ਲਾਉਣੀ ਪਊ ਮਿਣਕੇ ਡੈਡੀ ਇਹਦਾ ਵਿਚਾਲਾ, ਇਹ ਕੀ ਹੋਇਆ ਇੱਥੋਂ ਵੱਧ ਗਿਆ ਇੱਥੋਂ ਵੱਧ ਗਿਆ ਲੈ ਮੈਂ ਹੈਰਾਨ ਆ ਇਹ ਕਿਆ ਹੋ ਰਿਹਾ ਹੈ ਖਾਲ ਪਾਤਾ ਤੁਹਾਨੂੰ ਦਿਖਾਉਣਾ ਗਾ ਸਿੱਧਾ ਹੀ ਆ ਲਗਭਗ ਤਾਂ, ਮਤਲਬ ਜਿਵੇਂ ਜਿਵੇਂ ਜ਼ਮੀਨ ਉਧਰੋਂ ਵੀ ਇਹਨੂੰ ਐਂ ਵਿੰਗ ਜਾਗਾ ਤੇ ਓਦਾਂ ਹੀ ਪੈ ਗਿਆ ਖਾਲ ਸਿੱਧਾ ਹੀ ਆ, ਤੇ ਟਰੈਕਟਰ ਮੈਂ ਹੋਲੈਂਡ ਉੱਥੇ ਖੜਾਤਾ ਡੈਡੀ ਬੀਜਣ ਲੱਗਿਆ ਦੇਖ ਲਓ ਤੁਸੀਂ ਮੱਕੀ, ਇੱਧਰੋਂ ਨਾ ਹੈਗੀ ਚੌੜੀ ਜ਼ਮੀਨ ਇੱਧਰੋਂ ਜਾ ਕੇ ਟਾਇਟ ਹੋ ਜਾਂਦੀ ਆ ਅਤੇ ਇਸ ਕਰਕੇ ਹੁਣ ਇੱਧਰੋਂ ਗੇੜੇ ਜਿਹੇ ਲਿਆ ਕੇ ਜਾਣੀ ਕਿ ਉੱਧਰ ਖਤਮ ਕਰਨਾ ਇੱਧਰ ਖਤਮ ਕਰਨਾ ਇੱਧਰ ਇੱਧਰ ਖਤਮ ਕਰਨਾ ਗਾ ਉੱਧਰ ਗੇੜੇ ਲਾ ਕੇ ਨਾ ਸਾਰੇ ਜਿਹੜੇ ਉੱਧਰ ਆਲੇ ਦੁਆਲੇ ਗੇੜੇ ਹੋਣਗੇ ਫਿਰ ਇੱਧਰ ਆਵਾਂਗੇ ਦੁਬਾਰੇ। ਡੈਡੀ ਨੇ ਟਰੈਕਟਰ ਬੰਦ ਕਰ ਲਿਆ, ਕੀ ਗੱਲ ਡੈਡੀ ਯਾਰ ਅੱਜ ਕੱਚਾ ਕੱਚਾ ਧੂੰਆਂ ਮਾਰਨ ਲੱਗਿਆ, ਕਿਉਂ ਕੀ ਹੋਇਆ ਟਰੈਕਟਰ ਲੈ ਜੀ ਉਧਰ ਟਰਾਲੀ ਕੱਢੇ ਉਹ ਪਾ ਲੇ ਇਹ ਭਾਈ ਸਿੱਟਾ ਮਾਰ ਕੇ ਤੁਰ ਪਿਆ ਉਧਰ ਨੂੰ ਭੁੱਜਿਆ ਮੈਂ ਗੁਜ਼ਾਰੇ ਉਹ ਟਰੈਕਟਰ ਲੈ ਜਾ ਹੱਖ ਗਏ ਇੰਨੀ ਗੱਲ ਤੇ ਗੁਜ਼ਾਰੇ ਪਾਣੀ ਪੀਣ ਜਾਂਦਾ ਜੀ ਤੂੰ ਫਿਰ ਤੂੰ ਤੁਰ ਕੇ ਪਹਿਲਾਂ ਜਾਂਦਾ ਕਿ ਟਰੈਕਟਰ ਤੇ ਉਹ ਖੜ ਜਾ ਪਾਣੀ ਤਾਂ ਪੀ ਲੈਣ ਦੇ ਬਸ ਚੱਲ ਕੋਈ ਨਾ ਕਲੀਅਰ ਕੀ ਹੋ ਗਿਆ ਮੈਂ ਕਿਹਾ ਚੱਲ ਪਾਣੀ ਪੂਣੀ ਪੀ ਆਉਂਦੇ ਹਾਂ ਮੈਂ ਕਿਹਾ ਨਾਲੇ ਚਾਹ ਪੀ ਕੇ ਆਉਣਾ ਨਹੀਂ ਫਿਰ ਤੂੰ ਟਰੈਕਟਰ ਤੇ ਛੇਤੀ ਜਾਂਦਾ ਇਹੀ ਤਾਂ ਮੈਂ ਤੈਨੂੰ ਪੁੱਛਦਾ ਸੀ ਮੈਂ ਕਿਹਾ ਕਿੱਥੇ ਆਏ ਦੀ ਘੁੰਮਾਂਗੇ ਕਿੱਥੇ ਲੈ ਦੱਸ ਲੈ ਹੈਰਾਨ ਆ ਲੈ ਮੈਂ ਅਤੇ ਗਾਈਜ਼ ਹੋਲੈਂਡ ਨੂੰ ਮੈਂ ਆਪਣੀ ਮੋਟਰ ਲਵੇ ਲੈ ਆਇਆ ਅਤੇ ਮੈਂ ਹੁਣੀ ਹੁਣੀ ਨਾ ਇਹਦੇ 'ਤੇ ਟਰਾਈ ਕਰਕੇ ਦੇਖਦਾ ਸੀਗਾ ਵੀ ਛੱਲੇ ਬਣਾ ਦੇਵੇ ਪਰ ਇਹ ਛੱਲੇ ਬਣਾਉਂਦੇ ਨਹੀਂ ਧੂੰਈ ਨਹੀਂ ਮਾਰਦਾ ਅਤੇ ਇੱਕ ਬੰਦ ਛੇਤੀ ਹੋ ਜਾਂਦਾ ਪਤਾ ਨਹੀਂ ਕਿਉਂ ਬੰਦ ਹੁੰਦਾ ਗਾ ਲਓ ਵੀ ਡੈਡੀ ਹੁਣੀ ਵੀ ਬੈੱਡ ਬਣਾ ਕੇ ਆ ਚੁੱਕੇ ਨੇ ਉਹ ਆਉਂਦੇ ਹੈਗੇ ਅਤੇ ਮਸ਼ੀਨ ਮੈਂ ਲੱਗਦਾ ਕੱਢ ਦੇਣੀ ਆ ਹੁਣ ਕਿਉਂਕਿ ਹੋਰ ਤਾਂ ਕੋਈ ਕੰਮ ਹੈ ਨਹੀਂ ਮਸ਼ੀਨ ਨਾਲ ਅਤੇ ਜਿਹੜਾ ਆਪਣਾ ਹੁਣ ਆਪਾਂ ਗੁਰੀ ਵੀਰ ਦੇ ਆਲੂ ਪੱਟ ਰਹੇ ਹਾਂ ਨਾ ਉਹ ਅੱਜ ਤਾਂ ਨਹੀਂ ਪੱਟੇ ਜਾਣੇ ਕੱਲ੍ਹ ਤੱਕ ਪੱਟੇ ਜਾਣਗੇ ਅਤੇ ਫਿਰ ਉਹ ਪੱਟ ਕੇ ਉਹਨੂੰ ਪਾਵਾਂਗੇ ਉਹਨੂੰ ਤਿਆਰ ਕਰਾਂਗੇ ਉਹ 'ਚ ਮੱਕੀ ਬੀਜਾਂਗੇ ਇੱਦਾਂ ਹੀ ਕੰਮ ਚੱਲੂਗਾ ਆਪਣਾ ਦੇਖੋ ਤੁਸੀਂ ਰੈੱਡ ਬਲਿਊ ਬੱਤੀ ਦਿਨੇ ਵੀ ਕਿੰਨੀ ਵਧੀਆ ਦਿੰਦੀ ਆ ਇਹ ਮਸ਼ੀਨ ਕਿੱਥੇ ਕੱਢਣੀ ਉਹ ਘਰ ਕੱਢ ਕੇ ਆਉਣੀ ਮੈਨੂੰ ਲੱਗਦਾ ਡੈਡੀ ਮਤਲਬ ਆ ਮਸ਼ੀਨ ਹੁਣ ਘਰ ਕੱਢ ਕੇ ਆਉਣੀ ਆ ਘਰ ਕੱਢ ਕੇ ਤੇਲ ਭਰ ਕੇ ਇਹਨੂੰ ਹਾਂਜੀ ਬਸ ਫਿਰ ਆ ਕੇ ਇਹਦੇ ਮੈਂ ਟਰਾਲੀ ਪਾ ਰਹੀ ਹਾਂ ਓਕੇ ਹੁਣ ਕੱਢ ਕੇ ਤੇਲ ਪਾ ਲਿਆ ਮੈਂ ਹਾਂ ਤੇਲ ਪਾ ਕੇ ਟਰਾਲੀ ਉੱਥੇ ਖੜੀ ਉੱਥੇ ਪਾ ਦੀ ਉੱਧੀ ਖੜੀ ਹਾਂਜੀ ਅੰਦਰ ਹੀ ਖੜੀ ਚਲੋ ਠੀਕ ਆ ਜੀ ਫਿਰ ਅਤੇ ਗਾਇਸ ਤੁਸੀਂ ਦੇਖ ਸਕਦੇ ਹੋ ਮੈਂ ਘਰ ਆ ਗਿਆ ਸੀਗਾ ਅਤੇ ਟਰੈਕਟਰ ਮਗਰੋਂ ਮਸ਼ੀਨ ਕੱਢਤੀ ਆ ਦੇਖ ਲਓ ਤੁਸੀਂ ਪਈ ਹੈਗੀ ਮੱਕੀ ਵਾਲੀ ਅਤੇ ਬਾਕੀ ਹੁੱਕ ਪਾਉਣੇ ਆ ਇਹਦੇ ਕਿਉਂਕਿ ਹੁਣ ਆਪਾਂ ਪਾਉਣੀ ਜਾ ਕੇ ਟਰਾਲੀ ਇਹਦੇ ਪਿੱਛੇ ਅਤੇ ਡਰਾਈਵਰ ਇਹਦਾ ਉੱਥੇ ਹੀ ਹੈਗਾ ਸ਼ਾਇਦ ਬਾਕੀ ਅੱਜ ਦਾ ਵਲੋਗ ਆਪਾਂ ਹੋਰੀ ਖਤਮ ਕਰਦੇ ਹਾਂ ਉਮੀਦ ਤੁਹਾਨੂੰ ਵਲੋਗ ਪਸੰਦ ਆਇਆ ਹੋਊਗਾ ਅਤੇ ਜਾਣ ਲੱਗੇ ਕਰ ਜਿਓ ਵੀਡੀਓ ਨੂੰ ਲਾਈਕ ਅਤੇ ਮੈਂ ਨਾ ਵਲੋਗ ਅੱਜ ਲੇਟ ਹੋ ਗਿਆ ਥੋੜ੍ਹਾ ਜਿਹਾ ਮੈਂ ਸੋਚਿਆ ਵੀ ਚਾਹੁੰਦਾ ਚਲੋ ਲੇਟ ਪਾ ਕੇ ਦੇਖਦੇ ਹਾਂ ਐਕਸਪੈਰੀਮੈਂਟ ਕਰ ਲੈਂਦੇ ਹਾਂ ਕਿਉਂਕਿ ਅੱਜ ਸੰਡੇ ਹੀ ਹੈਗਾ ਅਤੇ ਵਲੋਗ ਛੋਟਾ ਵੀ ਸੀਗਾ ਮੈਂ ਕਿਹਾ ਵੀ ਹੈ ਨਾ ਜਦੋਂ ਅੱਜ ਸਵੇਰੇ ਸ਼ੂਟ ਕਰਕੇ ਫਿਰ ਮੈਂ ਕਿਹਾ ਫਿਰ ਕੰਪਲੀਟ ਕਰਕੇ ਤੁਹਾਨੂੰ ਦੇਵਾਂਗੇ ਪੇਸ਼ ਕਰਾਂਗੇ ਅਤੇ ਚਲੋ ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ ਓਕੇ ਬਾਏ ਗੁੱਡ ਬਾਏ ਮਿਲਦੇ ਹਾਂ।